ਸਤਿ ਸ਼੍ਰੀ ਅਕਾਲ ਦੋਸਤੋ ਦੋਸਤੋ ਅੱਜ ਕਾਫੀ ਜਗ੍ਹਾ ਤੇ ਵਧੀਆ ਵਧੀਆ ਕਬੱਡੀ ਦੇ ਮੈਚ ਹੋਣਗੇ ਜਿਵੇਂ ਕਿ ਦੋਸਤੋ ਕੈਨੇਡਾ ਵਿਖੇ ਅਮਰੀਕਾ ਵਿਖੇ ਇੰਗਲੈਂਡ ਵਿਖੇ ਯੂਰਪ ਵਿਖੇ ਇਸ ਤੋਂ ਇਲਾਵਾ ਦੋਸਤੋ ਅੱਜ ਆਪਣੇ ਇੰਡੀਆ ਦੇ ਵਿੱਚ ਵੀ ਕਾਫੀ ਜਗ੍ਹਾ ਤੇ ਕਬੱਡੀ ਦੇ ਵਧੀਆ ਮੈਚ ਹੋਣਗੇ ਸੋ ਦੋਸਤੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤਾਂ ਆਓ ਬਾਈ ਜੀ ਫਿਰ ਆਪਾਂ ਨਜ਼ਰ ਮਾਰੀਏ ਅੱਜ ਕਿੱਥੇ ਕਿੱਥੇ ਕਬੱਡੀ ਦੇ ਮੈਚ ਕਰਵਾਏ ਜਾਣਗੇ ਸਭ ਤੋਂ ਪਹਿਲਾਂ ਦੋਸਤੋ ਅੱਜ ਕਬੱਡੀ ਦੇ ਮੈਚ ਹੋਣਗੇ ਪਿੰਡ ਢੰਡੋਲੀ ਕਲਾਂ ਵਿਖੇ ਇੱਥੇ ਦੋਸਤੋ ਅੱਜ 85 ਕਿੱਲੋ 55 ਕਿੱਲੋ ਅਤੇ 46 ਕਿੱਲੋ ਦੇ ਮੈਚ ਹੋਣਗੇ 85 ਕਿੱਲੋ ਦੇ ਲਈ ਪਹਿਲਾ ਇਨਾਮ 21,000 ਦੂਜਾ ਇਨਾਮ 16,000 55 ਕਿੱਲੋ ਦੇ ਲਈ ਪਹਿਲਾ ਇਨਾਮ 3500 ਦੂਜਾ ਇਨਾਮ 2500 ਉੱਥੇ ਹੀ ਦੋਸਤੋ 46 ਕਿੱਲੋ ਦੇ ਲਈ ਪਹਿਲਾ ਇਨਾਮ ਇੱਥੇ 2700 ਦੂਜਾ ਇਨਾਮ 1800 ਰੁਪਇਆ ਰੱਖਿਆ ਗਿਆ ਹੈ ਬਾਕੀ ਦੋਸਤੋ ਇਹਨਾਂ ਮੈਚਾਂ ਦਾ ਲੈਬ ਚੱਲਣਾ ਹੈ ਕਬੱਡੀ 123 'ਤੇ ਉਸ ਤੋਂ ਅੱਗੇ ਦੋਸਤੋ ਅੱਜ ਕਬੱਡੀ ਦੇ ਮੈਚ ਹੋਣਗੇ ਪਿੰਡ ਝੰਡਿਆਣਾ ਗਰਬੀ ਜ਼ਿਲ੍ਹਾ ਮੋਗਾ ਵਿਖੇ ਇੱਥੇ ਦੋਸਤੋ ਅੱਜ ਓਪਨ ਕਬੱਡੀ ਦੇ ਮੈਚ ਹੋਣਗੇ ਜਿਸ ਦੇ ਵਿੱਚ 3 ਖਿਡਾਰੀ ਬਾਹਰੋਂ ਖੇਡ ਸਕਦੇ ਨੇ ਇੱਥੇ ਪਹਿਲਾ ਇਨਾਮ 45,000 ਦੂਜਾ ਇਨਾਮ 35,000 ਅਤੇ ਬੈਸਟਾਂ ਨੂੰ ਇੱਥੇ 5,500 ਰੁਪਏ ਦਿੱਤਾ ਜਾਣਾ ਹੈ ਸੋ ਦੋਸਤੋ ਇਹਨਾਂ ਮੈਚਾਂ ਦਾ ਲੈਬ ਚੱਲਣਾ ਹੈ ਪੰਜਾਬ.com 'ਤੇ ਉਸ ਤੋਂ ਅੱਗੇ ਦੋਸਤੋ ਅੱਜ ਕਬੱਡੀ ਦੇ ਮੈਚ ਹੋਣਗੇ ਪਿੰਡ ਬੱਸੀਆਂ ਜ਼ਿਲ੍ਹਾ ਲੁਧਿਆਣਾ ਵਿਖੇ ਇੱਥੇ ਵੀ ਦੋਸਤੋ ਅੱਜ ਓਪਨ ਕਬੱਡੀ ਦੇ ਮੈਚ ਹੋਣਗੇ ਜਿਸ ਦੇ ਵਿੱਚ 2 ਖਿਡਾਰੀ ਬਾਹਰੋਂ ਖੇਡ ਸਕਦੇ ਨੇ ਇੱਥੇ ਪਹਿਲਾ ਇਨਾਮ 31,000 ਦੂਜਾ ਇਨਾਮ 21,000 ਅਤੇ ਬੈਸਟਾਂ ਨੂੰ ਇੱਥੇ 5,500 ਰੁਪਏ ਦਿੱਤਾ ਜਾਣਾ ਹੈ ਸੋ ਦੋਸਤੋ ਇਹਨਾਂ ਮੈਚਾਂ ਦਾ ਲੈਬ ਚੱਲਣਾ ਹੈ ਕਬੱਡੀ 123 'ਤੇ ਉਸ ਤੋਂ ਅੱਗੇ ਦੋਸਤੋ ਅੱਜ ਕੌਂਕੇ ਕਲਾਂ ਵਿਖੇ ਵੀ ਕਬੱਡੀ ਦੇ ਮੈਚ ਹੋਣਗੇ ਇੱਥੇ ਦੋਸਤੋ ਅੱਜ 55 ਕਿੱਲੋ ਅਤੇ 72 ਕਿੱਲੋ ਦੇ ਮੈਚ ਕਰਵਾਏ ਜਾਣਗੇ 55 ਕਿੱਲੋ ਦੇ ਲਈ ਪਹਿਲਾ ਇਨਾਮ ਇੱਥੇ 7100 ਦੂਜਾ ਇਨਾਮ 6100 ਉੱਥੇ ਹੀ ਦੋਸਤੋ 72 ਕਿੱਲੋ ਦੇ ਲਈ ਪਹਿਲਾ ਇਨਾਮ ਇੱਥੇ 17,000 ਅਤੇ ਦੂਜਾ ਇਨਾਮ ਇੱਥੇ 11,000 ਰੁਪਏ ਦਿੱਤਾ ਜਾਣਾ ਹੈ ਜਦੋਂ ਕਿ 3100 ਰੁਪਇਆ ਇੱਥੇ ਬੈਸਟਾਂ ਨੂੰ ਵੀ ਦਿੱਤਾ ਜਾਵੇਗਾ ਉਸ ਤੋਂ ਅੱਗੇ ਦੋਸਤੋ ਅੱਜ ਕਬੱਡੀ ਦੇ ਮੈਚ ਹੋਣਗੇ ਪਿੰਡ ਫਤਿਹਪੁਰ ਬਿਹੜਾ ਜ਼ਿਲ੍ਹਾ ਮੋਹਾਲੀ ਵਿਖੇ ਇੱਥੇ ਵੀ ਦੋਸਤੋ ਅੱਜ ਓਪਨ ਕਬੱਡੀ ਦੇ ਮੈਚ ਹੋਣੇ ਨੇ ਜਿਸ ਦੇ ਵਿੱਚ 3 ਖਿਡਾਰੀ ਬਾਹਰੋਂ ਖੇਡ ਸਕਦੇ ਨੇ ਇੱਥੇ ਓਪਨ ਦੇ ਲਈ ਪਹਿਲਾ ਇਨਾਮ 31,000 ਦੂਜਾ ਇਨਾਮ 21,000 ਜਦੋਂ ਕਿ ਬੈਸਟ ਰੇਡਰ ਅਤੇ ਯਾਫੀ ਨੂੰ ਇੱਥੇ ਵੀ 5,500 ਰੁਪਏ ਦਿੱਤਾ ਜਾਣਾ ਹੈ ਬਾਕੀ ਦੋਸਤੋ ਲੈਬ ਵਾਲਾ ਇਹਨਾਂ ਨੇ ਵੀ ਨਹੀਂ ਦੱਸਿਆ ਕਿ ਕਿਹੜੇ ਚੈਨਲ 'ਤੇ ਚੱਲ ਸਕਦਾ ਹੈ ਉਸ ਤੋਂ ਅੱਗੇ ਦੋਸਤੋ ਜੇਕਰ ਆਪਾਂ ਗੱਲ ਕਰੀਏ ਯੂਰਪ ਦੀ ਤਾਂ ਅੱਜ ਸਪੇਨ ਵਿਖੇ ਕਬੱਡੀ ਦੇ ਮੈਚ ਹੋਣਗੇ ਜਿੱਥੇ ਕਿ ਦੋਸਤੋ ਅੱਜ ਨਿਰਮਲ ਲੋਪੋ ਕੇ ਹੋਰੀ ਖੇਡਣਗੇ ਰੇਸ਼ਮ ਚੰਬੇ ਹੋਰੀ ਹੋ ਸਕਦਾ ਦੋਸਤੋ ਅੱਜ ਇੱਥੇ ਹਨੀ ਪੰਡਿਤ ਹੋਰੀ ਵੀ ਖੇਡਣ ਕਿ ਬਾਈ ਜੀ ਇਹਨਾਂ ਮੈਚਾਂ ਦਾ ਲੈਵ ਪੰਜਾਬ.7 TV ਸੋ ਦੋਸਤੋ ਇਹਨਾਂ ਮੈਚਾਂ ਦਾ ਲੈਵ ਚੱਲਣਾ ਹੈ ਜੋ ਕਿ ਦੋਸਤੋ ਆਪਣੇ ਸ਼ਾਮ ਨੂੰ 5-6 ਵਜੇ ਚੱਲਦਾ ਹੁੰਦਾ ਹੈ ਉਸ ਤੋਂ ਅੱਗੇ ਦੋਸਤੋ ਅੱਜ ਇੰਗਲੈਂਡ ਵਿਖੇ ਵੀ ਕਬੱਡੀ ਦੇ ਮੈਚ ਹੋਣਗੇ ਜਿੱਥੇ ਕਿ ਦੋਸਤੋ ਅੱਜ ਜੱਗੂ ਹੋਰੀ ਖੇਡਣਗੇ ਬੁਲਟ ਖੀਰਾਂ ਵਾਲੀ ਹੋਰੀ ਮਨਜੋਤ ਮਾਛੀ ਵਾਲੇ ਵਰਗੇ ਖਿਡਾਰੀ ਸੋ ਦੋਸਤੋ ਇਹਨਾਂ ਮੈਚਾਂ ਦਾ ਲੈਵ ਚੱਲਣਾ ਹੈ KTV 'ਤੇ ਜੋ ਕਿ ਦੋਸਤੋ ਆਪਣੇ ਸ਼ਾਮ ਨੂੰ ਤਕਰੀਬਨ 5-6 ਵਜੇ ਸ਼ੁਰੂ ਹੁੰਦਾ ਹੁੰਦਾ ਹੈ ਉਸ ਤੋਂ ਅੱਗੇ ਦੋਸਤੋ ਜੇਕਰ ਆਪਾਂ ਗੱਲ ਕਰੀਏ ਅਮਰੀਕਾ ਦੇ ਕਬੱਡੀ ਕੱਪ ਦੀ ਤਾਂ ਦੋਸਤੋ ਇੱਥੇ ਵੀ ਅੱਜ ਸ਼ਿਕਾਗੋ ਕਬੱਡੀ ਕੱਪ 2022 ਕਰਵਾਇਆ ਜਾ ਰਿਹਾ ਹੈ ਜਿੱਥੇ ਕਿ ਦੋਸਤੋ ਇਸ ਕਬੱਡੀ ਕੱਪ ਦੇ ਵਿੱਚ ਇੱਥੇ 4 ਟੀਮਾਂ ਹਿੱਸਾ ਲੈਣਗੀਆਂ ਜਿਹਦੇ ਵਿੱਚ ਦੋਸਤੋ ਪਾਲਾ ਜਲਾਲਪੁਰ ਹੋਰੀ ਖੇਡਣਗੇ ਸੁਲਤਾਨ ਸ਼ਮਸ਼ਪੁਰ ਹੋਰੀ ਰਾਜੂ ਕੋਟਲਾ ਭੜੀ ਵਰਗੇ ਖਿਡਾਰੀ ਬਾਕੀ ਦੋਸਤੋ ਖੁਸ਼ੀ ਹੋਰੀ ਤਾਂ ਇਸ ਕਬੱਡੀ ਕੱਪ ਦੇ ਵਿੱਚ ਸ਼ਾਇਦ ਹੀ ਖੇਡਣ ਕਿਉਂਕਿ ਦੋਸਤੋ ਕੈਨੇਡਾ ਵਿਖੇ ਵੀ ਕਬੱਡੀ ਕੱਪ ਹੋ ਰਿਹਾ ਹੈ ਇਸ ਤੋਂ ਇਲਾਵਾ ਦੋਸਤੋ ਦੁੱਲਾ ਬੱਗਾ ਪਿੰਡ ਵੀ ਫਿੱਟ ਹੋ ਚੁੱਕਾ ਹੈ ਜੋ ਕਿ ਕੈਨੇਡਾ ਕਬੱਡੀ ਕੱਪ ਦੇ ਵਿੱਚ ਖੇਡ ਰਿਹਾ ਹੈ ਤਾਂ ਦੋਸਤੋ ਇਸ ਕਬੱਡੀ ਕੱਪ ਦਾ ਲੈਵ ਚੱਲਣਾ ਹੈ ਲੈਵ ਕਬੱਡੀ ਯੂਟਿਊਬ ਚੈਨਲ 'ਤੇ ਜੋ ਕਿ ਦੋਸਤੋ ਆਪਣੇ ਇੰਡੀਆ ਦੇ ਟਾਈਮ ਦੇ ਮੁਤਾਬਕ ਤਕਰੀਬਨ ਰਾਤ ਨੂੰ 9:30 ਵਜੇ ਸ਼ੁਰੂ ਹੋਣਾ ਹੈ ਉਸ ਤੋਂ ਅੱਗੇ ਦੋਸਤੋ ਅੱਜ ਕੈਨੇਡਾ ਵਿਖੇ ਵੀ ਵੱਡਾ ਕਬੱਡੀ ਕੱਪ ਹੋਣ ਜਾ ਰਿਹਾ ਹੈ ਜੋ ਕਿ ਦੋਸਤੋ ਇਹ ਕਬੱਡੀ ਕੱਪ ਸਰੀ ਦੇ ਵਿੱਚ ਹੋਵੇਗਾ ਜਿੱਥੇ ਕਿ ਦੋਸਤੋ ਅੱਜ ਐਨੂਅਲ ਸਿੱਖ ਯੂਥ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ ਸੋ ਦੋਸਤੋ ਇੱਥੇ ਵੀ ਅੱਜ ਉਹ ਸਾਰੇ ਖਿਡਾਰੀ ਖੇਡਣਗੇ ਜਿਹੜੇ ਕਿ ਹੁਣ ਇਸ ਵਕਤ ਕੈਨੇਡਾ ਦੇ ਵਿੱਚ ਖੇਡ ਰਹੇ ਨੇ ਬਾਕੀ ਬਾਈ ਜੀ ਇਹਨਾਂ ਮੈਚਾਂ ਦਾ ਲੈਬ ਤਕਰੀਬਨ ਆਪਣੇ ਇੰਡੀਆ ਦੇ ਟਾਈਮ ਦੇ ਮੁਤਾਬਕ ਰਾਤ ਨੂੰ 12 ਵਜੇ ਤੋਂ ਬਾਅਦ ਸ਼ੁਰੂ ਹੋਵੇਗਾ ਉਸ ਤੋਂ ਅੱਗੇ ਦੋਸਤੋ ਅੱਜ ਇੰਡੀਆ ਦੇ ਵਿੱਚ ਹੋਰ ਮੈਚ ਹੋਣਗੇ ਜਿਸ ਦੇ ਵਿੱਚ ਦੋਸਤੋ ਅੱਜ ਪਿੰਡ ਮੂਲੇਵਾਲ ਖੈਰਾ ਬ੍ਰਾਹਮਣਾ ਸ਼ਾਹਕੋਟ ਵਿਖੇ ਹੋਣਗੇ ਤਾਂ ਦੋਸਤੋ ਇੱਥੇ ਵੀ ਅੱਜ ਓਪਨ ਕਬੱਡੀ ਦੇ ਮੈਚ ਹੋਣਗੇ ਜਿੱਥੇ ਕਿ ਅੱਜ 8 ਕਲੱਬ ਖੇਡਣਗੇ ਇੱਥੇ ਪਹਿਲਾ ਇਨਾਮ 41,000 ਦੂਜਾ ਇਨਾਮ 35,000
ਜਦੋਂ ਕੋਈ ਬੈਸਟਾਂ ਨੂੰ ਇੱਥੇ ਸਰਪ੍ਰਾਈਜ਼ ਰੱਖੇ ਗਏ ਨੇ ਤਾਂ ਦੋਸਤੋ ਲੈਬ ਵਾਲਾ ਇਹਨਾਂ ਨੇ ਦੱਸਿਆ ਨਹੀਂ ਕਿ ਕਿਹੜੇ ਚੈਨਲ 'ਤੇ ਚੱਲ ਸਕਦਾ ਹੈ। ਉਸ ਤੋਂ ਅੱਗੇ ਦੋਸਤੋ ਅੱਜ ਪੂਰੇ ਚੋਟੀ ਦੇ ਮੈਚ ਹੋਣਗੇ ਪਿੰਡ ਗੱਗੜਭਾਣਾ ਜਿਹੜਾ ਅੰਮ੍ਰਿਤਸਰ ਵਿਖੇ। ਇੱਥੇ ਦੋਸਤੋ ਅੱਜ ਆਲ ਓਪਨ ਦੇ 6 ਕਲੱਬਾਂ ਦੇ ਮੈਚ ਹੋਣਗੇ ਜਿਸ ਦੇ ਵਿੱਚ ਕਬੱਡੀ ਕਲੱਬ ਘੁਮਾਣ, ਕਬੱਡੀ ਕਲੱਬ ਘਰਿਆਲਾ, ਕਬੱਡੀ ਕਲੱਬ ਤੋਤਾ ਸਿੰਘ ਵਾਲਾ, ਕਬੱਡੀ ਕਲੱਬ ਟੋਰਾਂਟੋ ਜਗਰਾਓਂ, ਕਬੱਡੀ ਕਲੱਬ ਫਰੰਦੀਪੁਰ ਅਤੇ ਕਾਹਰੀ ਸਾਰੀ ਕਬੱਡੀ ਕਲੱਬ ਦੀਆਂ ਟੀਮਾਂ ਅੱਜ ਇੱਥੇ ਖੇਡਣਗੀਆਂ। ਸੋ ਦੋਸਤੋ ਇਹਨਾਂ ਕਲੱਬਾਂ ਦੇ ਲਈ ਪਹਿਲਾ ਇਨਾਮ ਇੱਥੇ 71,000, ਦੂਜਾ ਇਨਾਮ 61,000, ਜਦੋਂ ਕਿ ਬੈਸਟਾਂ ਨੂੰ ਇੱਥੇ ਸੋਨੇ ਦੇ ਕੈਂਠੇ ਦਿੱਤੇ ਜਾਣਗੇ। ਸੋ ਦੋਸਤੋ ਅੱਜ ਇੱਥੇ ਵੀ ਪੂਰੇ ਤਕੜੇ ਮੈਚ ਹੋਣਗੇ। ਬਾਕੀ ਬਾਈ ਜੀ ਇਹਨਾਂ ਮੈਚਾਂ ਦਾ ਲਾਈਵ ਚੱਲਣਾ ਹੈ panjablive.com 'ਤੇ। ਉਸ ਤੋਂ ਅੱਗੇ ਦੋਸਤੋ ਅੱਜ ਕਬੱਡੀ ਦੇ ਮੈਚ ਹੋਣੇ ਨੇ ਪਿੰਡ ਬਲਮਗੜ੍ਹ ਮਦਵਾੜੇ ਵਿਖੇ। ਇੱਥੇ ਦੋਸਤੋ ਅੱਜ ਵਜਨੀ ਕਬੱਡੀ ਦੇ ਮੈਚ ਹੋਣਗੇ ਜਿਸਦੇ ਵਿੱਚ 35 ਕਿੱਲੋ, 37 ਕਿੱਲੋ, 42 ਕਿੱਲੋ ਅਤੇ 55 ਕਿੱਲੋ ਦੇ ਮੈਚ ਕਰਵਾਏ ਜਾਣਗੇ। ਸੋ ਦੋਸਤੋ ਕੱਲ੍ਹ ਨੂੰ ਇੱਥੇ 65 ਕਿੱਲੋ ਦੇ ਮੈਚ ਹੋਣਗੇ। ਉਸ ਤੋਂ ਅੱਗੇ ਦੋਸਤੋ ਅੱਜ ਕਬੱਡੀ ਦੇ ਮੈਚ ਹੋਣਗੇ ਪਿੰਡ ਕੋਟ ਸ਼ਮੀਰ ਵਿਖੇ। ਇੱਥੇ ਦੋਸਤੋ 40 ਕਿੱਲੋ ਅਤੇ 50 ਕਿੱਲੋ ਦੇ ਮੈਚ ਹੋਣੇ ਨੇ। 40 ਕਿੱਲੋ ਦੇ ਲਈ ਪਹਿਲਾ ਇਨਾਮ 2100, ਦੂਜਾ ਇਨਾਮ 1500। ਉੱਥੇ ਹੀ ਦੋਸਤੋ 50 ਕਿੱਲੋ ਦੇ ਲਈ ਪਹਿਲਾ ਇਨਾਮ 3100 ਅਤੇ ਦੂਜਾ ਇਨਾਮ ਇੱਥੇ 2100 ਰੁਪਏ ਦਿੱਤਾ ਜਾਣਾ ਹੈ। ਉਸ ਤੋਂ ਅੱਗੇ ਦੋਸਤੋ ਅੱਜ ਪਿੰਡ ਟਿੱਬਾ ਜ਼ਿਲ੍ਹਾ ਲੁਧਿਆਣਾ ਵਿਖੇ ਵੀ ਵਧੀਆ ਕਬੱਡੀ ਦੇ ਮੈਚ ਹੋਣਗੇ। ਇੱਥੇ ਦੋਸਤੋ ਅੱਜ ਓਪਨ ਕਬੱਡੀ ਦੇ ਮੈਚ ਹੋਣੇ ਨੇ। ਓਪਨ ਕਬੱਡੀ ਦੇ ਲਈ ਪਹਿਲਾ ਇਨਾਮ ਇੱਥੇ 51,000, ਦੂਜਾ ਇਨਾਮ 41,000, ਜਦੋਂ ਕਿ ਬੈਸਟਾਂ ਨੂੰ ਇੱਥੇ ਸਰਪ੍ਰਾਈਜ਼ ਦਿੱਤੇ ਜਾਣਗੇ। ਸੋ ਦੋਸਤੋ ਇਹਨਾਂ ਮੈਚਾਂ ਦਾ ਲਾਈਵ ਚੱਲ ਸਕਦਾ ਹੈ panjablive.com 'ਤੇ। ਉਸ ਤੋਂ ਅੱਗੇ ਦੋਸਤੋ ਅੱਜ ਕਬੱਡੀ ਦੇ ਮੈਚ ਹੋਣੇ ਨੇ ਪਿੰਡ ਮਜਾਕੀ ਖੁਰਦ ਜ਼ਿਲ੍ਹਾ ਫਰੀਦਕੋਟ ਵਿਖੇ। ਇੱਥੇ ਦੋਸਤੋ ਅੱਜ 70 ਕਿੱਲੋ ਦੇ ਮੈਚ ਹੋਣੇ ਨੇ। 70 ਕਿੱਲੋ ਦੇ ਲਈ ਪਹਿਲਾ ਇਨਾਮ ਇੱਥੇ 21,000, ਦੂਜਾ ਇਨਾਮ ਇੱਥੇ 15,000 ਰੁਪਏ ਦਿੱਤਾ ਜਾਵੇਗਾ। ਉਸ ਤੋਂ ਅੱਗੇ ਦੋਸਤੋ ਅੱਜ ਕਬੱਡੀ ਦੇ ਮੈਚ ਹੋਣਗੇ ਪਿੰਡ ਭਮਾਰਸੀ ਜੇਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿਖੇ। ਇੱਥੇ ਦੋਸਤੋ ਅੱਜ 50 ਕਿੱਲੋ, 55 ਕਿੱਲੋ ਅਤੇ 60 ਕਿੱਲੋ ਦੇ ਮੈਚ ਕਰਵਾਏ ਜਾਣਗੇ, ਜਦੋਂ ਕਿ ਦੋਸਤੋ ਕੱਲ੍ਹ ਨੂੰ ਇੱਥੇ ਵੀ ਵਧੀਆ ਮੈਚ ਹੋਣਗੇ। ਤਾਂ ਦੋਸਤੋ ਇਹ ਸੀ ਅੱਜ ਹੋਣ ਵਾਲੇ ਕੁਝ ਕਬੱਡੀ ਦੇ ਟੂਰਨਾਮੈਂਟ। ਬਾਕੀ ਦੋਸਤੋ ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਇਸ ਤੋਂ ਇਲਾਵਾ ਦੋਸਤੋ ਆਉਣ ਵਾਲੇ ਕਬੱਡੀ ਕੱਪਾਂ ਦੀ ਜਾਣਕਾਰੀ ਦੇ ਲਈ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਬਾਈ ਜੀ ਆਪਾਂ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ।